Yo, Percocet, Miley Percocet. हाँ जी, सत श्री अकाल जी। स्वागत है ਤੁਹਾਡੇ ਸਾਡੇ YouTube ਚੈਨਲ ਟੈਕਨੀਕਲ ਬਾਟ ਤੇ। ਅੱਜ ਅਸੀਂ ਗੱਲਬਾਤ ਕਰਾਂਗੇ ਸਿੱਧੂ ਮੂਸੇਵਾਲੇ ਦਾ ਨਿਊ ਪੋਸਟਰ ਹੈ, ਜਿਸ ਬਾਰੇ ਜਿਹੜਾ ਤੁਸੀਂ ਉੱਪਰ ਦੇਖ ਰਹੇ ਜੇ ਇਦਾਂ ਦਾ ਪੋਸਟਰ ਕਿਵੇਂ ਤਿਆਰ ਕਰਨਾ, ਤੇ ਇੱਕ ਤੁਹਾਨੂੰ ਦੱਸਾਂਗੇ ਕਿ ਜਿਹੜੇ ਵਿੱਚ ਫੌਂਟ ਯੂਜ਼ ਹੋਏ ਆ। ਪਹਿਲਾਂ ਮੈਂ ਵੀਡੀਓ ਅਪਲੋਡ ਕੀਤੀ, ਉਹਦੇ ਵਿੱਚ ਥੋੜਾ ਡਿਫਰੈਂਸ ਸੀ ਫੌਂਟ ਦੇ ਵਿੱਚ। ਅੱਜ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਓਰੀਜਨਲ ਫੌਂਟ ਦੱਸਾਂਗਾ ਕਿ ਕਿਹੜੇ ਇਸ ਦੇ ਵਿੱਚ ਯੂਜ਼ ਹੋਏ ਆ, ਉਸ ਨੂੰ ਤੁਸੀਂ ਕਿਵੇਂ ਡਾਊਨਲੋਡ ਕਰ ਸਕਦੇ। ਸਭ ਤੋਂ ਪਹਿਲਾਂ ਤੁਸੀਂ ਪਿਕਸਾਰਟ ਐਪਲੀਕੇਸ਼ਨ ਓਪਨ ਕਰਨੀ ਹੈ। ਓਪਨ ਕਰਨ ਤੋਂ ਬਾਅਦ ਤੁਸੀਂ ਪਲੱਸ ਦੇ ਆਈਕਨ ਤੇ ਕਰਕੇ ਕਿਸੇ ਕਲਰ ਦੇ ਬੈਕਗਰਾਉਂਡ ਵਾਲੀ ਤੁਸੀਂ ਫੋਟੋ ਲੈ ਲੈਣੀ, ਠੀਕ ਹੈ ਜੀ। ਉਸ ਤੋਂ ਬਾਅਦ ਇੱਧਰ ਕ੍ਰੋਪ ਤੇ ਕਰਕੇ ਤੁਸੀਂ ਪੋਸਟਰ ਦਾ ਸਾਈਜ਼ ਲੈ ਲੈਣਾ, ਜਿਹੜਾ ਵੀ ਤੁਸੀਂ ਸਾਈਜ਼ ਦਾ ਪੋਸਟਰ ਤਿਆਰ ਕਰਨਾ ਚਾਹੁੰਦੇ, ਠੀਕ ਹੈ। ਉਸ ਤੋਂ ਬਾਅਦ ਆਪਾਂ ਐਡ ਫੋਟੋ ਤੇ ਕਰਾਂਗੇ। ਐਡ ਫੋਟੋ ਤੇ ਕਰਨ ਤੋਂ ਬਾਅਦ ਜਿਵੇਂ ਆ ਗੱਡੀ ਦੀ ਫੋਟੋ ਆਪਾਂ ਐਡ ਕਰ ਦਾਂਗੇ, ਜਿਵੇਂ ਸਿੱਧੂ ਮੂਸੇਵਾਲੇ ਦੇ ਪੋਸਟਰ ਦੇ ਵਿੱਚ ਹੋਈ, ਠੀਕ ਹੈ। ਉਸ ਤੋਂ ਬਾਅਦ ਇੱਧਰ ਇਫੈਕਟ ਆ ਰਿਹਾ, ਇਸ ਤੇ ਕਰਕੇ ਇਸ ਨੂੰ ਆਪਾਂ ਬਲੈਕ ਐਂਡ ਵਾਈਟ ਕਰਾਂਗੇ। ਇੱਧਰ ਜਿਹੜਾ 1996 ਆ ਰਿਹਾ, ਇਸ ਤੇ ਕਰਕੇ ਇਸ ਨੂੰ ਆਪਾਂ ਬਲੈਕ ਐਂਡ ਵਾਈਟ ਕਰ ਦਾਂਗੇ। ਨਾਲ ਹੀ ਤੁਹਾਡਾ ਥੋੜਾ ਸਕ੍ਰੈਚ ਵਾਲਾ ਇਫੈਕਟ ਪੈ ਜਾਏਗਾ ਇਸ ਦੇ ਨਾਲ, ਠੀਕ ਹੈ। ਇਸ ਗੱਡੀ ਨੂੰ ਆਪਾਂ ਇੱਥੇ ਸੈੱਟ ਕਰ ਦਾਂਗੇ, ਠੀਕ ਹੈ। ਉਸ ਤੋਂ ਬਾਅਦ ਟਿਕ ਤੇ ਕਰ ਦਾਂਗੇ, ਤੇ ਸਟੀਕਰ ਤੇ ਕਰਾਂਗੇ। ਸਟੀਕਰ ਤੇ ਕਰਨ ਤੋਂ ਬਾਅਦ ਇੱਥੇ ਸਰਚ ਕਰਾਂਗੇ, ਪੇਪਰ ਕੱਟ ਸਰਚ ਕਰਾਂਗੇ, ਠੀਕ ਹੈ। ਪੇਪਰ ਟੀਅਰ ਵੀ ਲੈ ਸਕਦੇ, ਪੇਪਰ ਕੱਟ ਵੀ ਤੁਸੀਂ ਸਰਚ ਕਰ ਸਕਦੇ ਜੀ। ਇੱਦਾਂ ਦੇ ਬਹੁਤ ਸਾਰੇ ਤੁਹਾਡੇ ਕੋਲ ਪੇਪਰ ਕੱਟ ਆ ਜਾਣਗੇ, ਇਹਨਾਂ ਦੇ ਵਿੱਚੋਂ ਤੁਸੀਂ ਜਿਹੜਾ ਤੁਹਾਨੂੰ ਸਹੀ ਲੱਗਦਾ ਤੁਸੀਂ ਪੇਪਰ ਕੱਟ ਯੂਜ਼ ਕਰਨਾ ਵਾ। ਇੱਦਾਂ ਪੇਪਰ ਕੱਟ ਵਾਲਾ ਸਾਈਨ ਲਾਵਾਂਗੇ। ਉਸ ਤੋਂ ਬਾਅਦ ਇਸ ਨੂੰ ਆਪਾਂ ਇੱਦਾਂ ਕਰਕੇ ਇੱਥੇ ਸੈੱਟ ਕਰ ਦਾਂਗੇ। ਉਸ ਤੋਂ ਬਾਅਦ ਆਪਾਂ ਟਿਕ ਤੇ ਕਰ ਦਾਂਗੇ, ਠੀਕ ਹੈ। ਟਿਕ ਤੇ ਕਰਨ ਤੋਂ ਬਾਅਦ ਆਪਾਂ ਐਡ ਫੋਟੋ ਤੇ ਕਰਾਂਗੇ। ਐਡ ਫੋਟੋ ਤੇ ਕਰਨ ਤੋਂ ਬਾਅਦ ਸਿੱਧੂ ਮੂਸੇਵਾਲੇ ਦੀ ਕੋਈ ਵੀ ਫੋਟੋ ਐਡ ਕਰ ਦਾਂਗੇ, ਠੀਕ ਹੈ ਜੀ। ਇਸ ਫੋਟੋ ਨੂੰ ਆਪਾਂ ਇੱਥੇ ਰੱਖਾਂਗੇ। ਇੱਥੇ ਰੱਖਣ ਤੋਂ ਬਾਅਦ ਇਸ ਦੀ ਓਪੈਸਿਟੀ ਆਪਾਂ ਘਟਾ ਦਾਂਗੇ, ਇੱਥੇ ਥੋੜੀ ਜਿਹੀ ਘਟਾ ਦਾਂਗੇ, ਜਿਹੜੀ ਤੁਹਾਡੀ ਟਰਾਂਸਪੇਰੈਂਟ ਫੋਟੋ ਵੀ ਦਿਖਣੀ ਸਟਾਰਟ ਹੋ ਜੇ। ਉਸ ਤੋਂ ਬਾਅਦ ਉੱਪਰ ਰੇਜ਼ਰ ਆ ਰਹੀ, ਰੇਜ਼ਰ ਤੇ ਕਰ ਦਾਂਗੇ। ਰੇਜ਼ਰ ਤੇ ਕਰਨ ਤੋਂ ਬਾਅਦ ਇੱਥੋਂ ਆਪਾਂ ਰੇਜ਼ ਕਰਾਂਗੇ, ਠੀਕ ਹੈ ਜੀ। ਇੱਥੋਂ ਆਪਾਂ ਇਸ ਦੀ ਹਾਰਡਨੈਸ ਵਗੈਰਾ ਘਟਾ ਵਧਾ ਲਵਾਂਗੇ, ਸਾਈਜ਼ ਆਪਣੇ ਹਿਸਾਬ ਦੇ ਨਾਲ ਰੱਖ ਕੇ ਇੱਥੋਂ ਰੇਜ਼ ਕਰਾਂਗੇ, ਠੀਕ ਹੈ ਜੀ। ਜਿੱਥੇ ਜਿੱਥੇ ਤੁਹਾਡਾ ਪੇਪਰ ਕੱਟ ਹੋਇਆ ਉੱਥੇ ਉੱਥੇ ਤੱਕ ਇਸ ਨੂੰ ਇੱਦਾਂ ਕਰਕੇ ਰੇਜ਼ ਕਰ ਦਾਂਗੇ, ਠੀਕ ਹੈ। ਉਸ ਤੋਂ ਬਾਅਦ ਆਪਾਂ ਟਿਕ ਤੇ ਕਰ ਦਾਂਗੇ। ਟਿਕ ਤੇ ਕਰਨ ਤੋਂ ਬਾਅਦ ਓਪੈਸਿਟੀ ਫੁੱਲ ਕਰ ਦਾਂਗੇ, ਤੁਹਾਡੀ ਇਸ ਤਰ੍ਹਾਂ ਦੀ ਫੋਟੋ ਤਿਆਰ ਹੋ ਜਾਏਗੀ, ਠੀਕ ਹੈ। ਉਸ ਤੋਂ ਬਾਅਦ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਇੱਕ PNG ਦਾ ਲਿੰਕ ਦੇਵਾਂਗਾ, ਉਸ ਨੂੰ ਤੁਸੀਂ ਐਡ ਕਰ ਲੈਣਾ, ਠੀਕ ਹੈ ਜੀ। ਆਹ ਵਾਲੀ PNG ਦਾ ਮੈਂ ਲਿੰਕ ਦੇਵਾਂਗਾ ਡਿਸਕ੍ਰਿਪਸ਼ਨ ਦੇ ਵਿੱਚ, ਉਹ ਤੁਸੀਂ ਇੱਦਾਂ ਕਰਕੇ ਐਡ ਕਰ ਲੈਣੀ ਆ। ਉਸ ਤੋਂ ਬਾਅਦ ਜਿਹੜਾ ਇਸ ਦੇ ਵਿੱਚ ਆਪਾਂ ਫੌਂਟ ਲਿਖਣੇ ਆ, ਉਹ ਸੇਮ ਟੂ ਸੇਮ ਆਪਾਂ ਉਹੀ ਫੌਂਟ ਲਿਖਾਂਗੇ। ਉਸ ਲਈ ਤੁਸੀਂ ਇੱਧਰ ਟੈਕਸਟ ਆ ਰਿਹਾ, ਟੈਕਸਟ ਤੇ ਕਰ ਦਾਂਗੇ। ਟੈਕਸਟ ਤੇ ਕਰਨ ਤੋਂ ਬਾਅਦ ਠੀਕ ਹੈ, ਇਸ ਨੂੰ ਆਪਾਂ ਟਿਕ ਤੇ ਕਰ ਦਾਂਗੇ। ਇਸ ਦਾ ਕਲਰ ਆਪਾਂ ਰੈੱਡ ਕਰ ਦਾਂਗੇ। ਰੈੱਡ ਕਰਨ ਤੋਂ ਬਾਅਦ ਇੱਧਰ ਫੌਂਟ ਆ ਰਿਹਾ, ਫੌਂਟ ਤਾਂ ਆਪਾਂ ਕਰਾਂਗੇ। ਉਸ ਤੋਂ ਬਾਅਦ ਇੱਦਾਂ ਇਹ ਫੌਂਟ ਲਿਖ ਲਾਂਗੇ, ਠੀਕ ਹੈ ਜੀ। ਇਸ ਫੌਂਟ ਨੂੰ ਆਪਾਂ ਇੱਦਾਂ ਕਰਕੇ ਇੱਥੇ ਸੈੱਟ ਕਰ ਦਾਂਗੇ। ਇਸ ਦੇ ਵਿੱਚ ਜਿਵੇਂ ਪੇਪਰ ਵਾਲੀ ਲੁੱਕ ਦਿੱਤੀ ਉਹ ਕਿਵੇਂ ਦੇਣੀ, ਉਸ ਲਈ ਤੁਸੀਂ ਕਰਨਾ, ਇੱਥੇ ਤੁਸੀਂ ਸਰਚ ਕਰਨਾ, ਬਰਾਊਜ਼ਰ ਦੇ ਵਿੱਚ ਤੁਸੀਂ ਸਰਚ ਕਰਨਾ ਰੈੱਡ ਪੇਪਰ। ਇੱਥੇ ਕਾਫੀ ਸਾਰੇ ਤੁਹਾਡੇ ਕੋਲ ਰੈੱਡ ਪੇਪਰ ਆ ਜਾਣਗੇ। ਇਹਨਾਂ ਦੇ ਵਿੱਚ ਅਗਰ ਤੁਸੀਂ ਕੋਈ ਵੀ ਰੈੱਡ ਪੇਪਰ ਜਿਹੜਾ ਡਾਊਨਲੋਡ ਕਰ ਲੈਣਾ, ਜਿਵੇਂ ਆਪਾਂ ਇੱਥੇ ਕਲਰ ਤੇ ਕਰਾਂਗੇ। ਕਲਰ ਤੇ ਕਰਨ ਤੋਂ ਬਾਅਦ ਟੈਕਸਚਰ ਤੇ ਕਰਾਂਗੇ, ਪਲੱਸ ਦੇ ਆਈਕਨ ਤੇ ਕਰਕੇ ਜਿਹੜਾ ਪੇਪਰ ਆਪਾਂ ਡਾਊਨਲੋਡ ਕੀਤਾ ਹੈ ਉਸ ਨੂੰ ਸਿਲੈਕਟ ਕਰ ਲਾਂਗੇ। ਇਹ ਪੇਪਰ ਤੁਹਾਡਾ ਫੌਂਟ ਦੇ ਵਿੱਚ ਸਿਲੈਕਟ ਹੋ ਜਾਏਗਾ। ਇਹ ਵਾਲੇ ਸੇਮ ਟੂ ਸੇਮ ਫੌਂਟ ਡਾਊਨਲੋਡ ਕਰਨ ਲਈ ਤੁਸੀਂ ਕੀ ਕਰਨਾ, ਆਪਣੇ ਬਰਾਊਜ਼ਰ 'ਚ ਜਾਣਾ। ਬਰਾਊਜ਼ਰ ਦੇ ਵਿੱਚ ਤੁਸੀਂ ਇੱਥੇ ਸਰਚ ਕਰ ਦੇਣਾ ਪਲਾਨਟ ਕੋਸਮੋਸ ਫੌਂਟ, ਤੁਸੀਂ ਇੱਦਾਂ ਕਰਕੇ ਲਿਖ ਕੇ ਸਰਚ ਕਰ ਦੇਣਾ। ਉਸ ਤੋਂ ਬਾਅਦ ਪਹਿਲੀ ਜਿਹੜੀ ਵੈਬਸਾਈਟ ਆਏਗੀ ਦਾ ਫੌਂਟ ਵਾਲੀ, ਇਸ ਦੇ ਵਿੱਚ ਤੁਹਾਨੂੰ ਇਹ ਫੌਂਟ ਮਿਲਣਗੇ, ਠੀਕ ਹੈ ਜੀ। ਇਹ ਸੇਮ ਟੂ ਸੇਮ ਉਹੀ ਫੌਂਟ ਹੋਣਗੇ ਜਿਹੜੇ ਸਿੱਧੂ ਮੂਸੇਵਾਲੇ ਦੇ ਪੋਸਟਰਾਂ ਵਿੱਚ ਯੂਜ਼ ਹੁੰਦੇ। ਇੱਥੇ ਡਾਊਨਲੋਡ ਤੇ ਸਾਈਨ ਤੇ ਕਰਕੇ ਤੁਸੀਂ ਇਸ ਨੂੰ ਡਾਊਨਲੋਡ ਕਰ ਲੈਣਾ, ਫਿਰ ਇਸ ਨੂੰ ਇੱਦਾਂ ਪੋਸਟਰ ਦੇ ਵਿੱਚ ਇਸ ਤਰ੍ਹਾਂ ਕਰਕੇ ਯੂਜ਼ ਕਰ ਲੈਣਾ। ਉਸ ਤੋਂ ਬਾਅਦ ਟਿਕ ਤੇ ਕਰਕੇ ਫੋਟੋ ਨੂੰ ਸੇਵ ਕਰ ਲੈਣਾ। ਉਮੀਦ ਹੈ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਵੇ। ਚੰਗੀ ਲੱਗੀ ਲਾਈਕ ਸ਼ੇਅਰ ਕਰਿਓ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ।